जी सर आज राती बारिश आई सी किन्ने बजे आई सी ते किन्ना को नुकसान हो गया जी? ਭਾਜੀ ਇਹ ਤਾਂ ਸਾਨੂੰ ਨਹੀਂ ਪਤਾ ਬਾਰਿਸ਼ ਕਿੰਨੇ ਵਜੇ ਆਈ ਸੀ, ਪਰ ਸਾਡਾ ਨੁਕਸਾਨ ਬਹੁਤ ਕਰਕੇ ਗਈ ਆ। अच्छा जी। ਫਿਰ ਵੀ ਜਿਹੜਾ ਹੈਗਾ ਸਾਡੇ ਤੇ ਬੜੀ ਕਿਰਪਾ ਹੈ, ਸਾਡੇ ਮੈਂਬਰ ਸਾਡੇ ਜਿਹੜੇ ਕਲੱਬ ਹੈ ਪੂਰੇ ਮੈਂਬਰ ਸਵੇਰੇ 6 ਵਜੇ ਤੋਂ ਇੱਥੇ ਬੈਠੇ ਨੇ। जी जी ਜਿਨ੍ਹਾਂ ਨੇ ਬਣਾ ਰਹੇ ਨੇ ਉਹਨਾਂ 'ਚ ਵੀ ਬਹੁਤ ਹਿੰਮਤ ਹੈ। ਉਹਨਾਂ ਨੇ ਫਿਰ ਵੀ ਤੁਸੀਂ ਦੇਖੋ 75% ਜਿਹੜਾ ਹੈਗਾ ਸੀਗਾ ये सारा हो गया सी बिल्कुल? ਇਹ ਸਾਰਾ ਹੋ ਗਿਆ। ਜਿਹੜਾ ਕੁੰਭਕਰਨ ਦਾ ਬਿਲਕੁਲ ਥੱਲੇ ਡਿੱਗ ਪਿਆ ਸੀਗਾ, अच्छा जी ਉਹਦੇ ਵਿੱਚ ਲੱਤਾਂ ਲੁੱਤਾਂ ਦੇ ਥੋੜਾ ਪ੍ਰੋਬਲਮ ਆ ਗਈ। ਅੱਗ ਜਿਹੜੇ ਸਾਰੇ ਪੇਪਰ ਵਗੈਰਾ ਲੱਗੇ ਨੇ जी ਇਹ जी ਸਾਰੇ ਬੁੱਤਾਂ ਤੋਂ ਉਤਰ ਗਏ। अच्छा जी ਚਾਹੇ ਸਾਡੇ ਵਾਟਰਪ੍ਰੂਫ ਪੇਪਰ ਸੀਗੇ, अच्छा जी ਲੇਕਿਨ ਮੀਂਹ ਤੇ ਝੱਖੜਾ ਨਾ ਆਇਆ, ਬਹੁਤ ਵੱਡਾ ਇਫੈਕਟ ਹੋਇਆ ਜੀ। जी जी ਫਿਰ ਵੀ ਸਾਨੂੰ ਅਸੀਂ ਲਾਗੇ ਵੀ ਸੰਭਲ ਗਏ। ਸਾਡੇ ਜਿਹੜੇ ਕਾਰੀਗਰ ਨੇ ਬਹੁਤ ਹਿੰਮਤੀ ਨੇ, ਉਹਨਾਂ ਨੂੰ ਸਾਡੇ ਨਾਲ ਤੇ ਵਾਅਦਾ ਵੀ ਕੀਤਾ, ਵਾਅਦਾ ਵੀ ਨਹੀਂ, ਉਹ ਕਹਿੰਦੇ ਅਸੀਂ ਤੁਹਾਡੇ ਇੱਜ਼ਤ ਮਾਨ ਰੱਖਾਂਗੇ ਐਂਡ ਪ੍ਰੋਪਰ ਬਣਾ ਕੇ ਦਾਂਗੇ।